ਬਾਦਲ ਸਾਹਿਬ ਜੀ ਇਹ ਆਮ ਪਾਰਟੀ ਸਰਕਾਰ ਆ ਹੁਣ ਇਹ ਤੁਹਾਡੀਆਂ ਨਾ ਜਿਹੜੀਆਂ ਪਹਿਲਾਂ ਘਰੇ ਬਹਿ ਕੇ ਸਟੇਟਮੈਂਟਾਂ ਤਾਂ ਹੁਣ ਨਹੀਂ ਚੱਲਣੀਆਂ ਸਬੂਤ ਲਿਆਓ ਕੀ ਆ ਤੁਹਾਡੇ ਕੋਲ ਅਥੈਂਟਿਕ ਕਿਹੜੀ ਜਾਣਕਾਰੀ ਹੈ ਜੀ ਇਕੱਲਾ ਗੱਲਾਂ ਨਾਲ ਥੋੜ੍ਹਾ ਰਾਜਨੀਤੀ ਚੱਲਣੀ ਹੈ ਤੁਸੀਂ ਡੰਗ ਟਪਾਓ ਰਾਜਨੀਤੀ ਨਾ ਕਰੋ ਬੇਸਿਕ ਗੱਲਾਂ ਤੇ ਆਓ ਤੁਸੀਂ ਦੱਸੋ ਵੀ ਤੁਸੀਂ ਜਿਹੜੇ ਸੁੱਖ ਵਿਲਾਸ ਬਣਾਏ ਹੋਏ ਆ ਇੰਨੀਆਂ ਬੱਸਾਂ ਸਰੀਆਂ ਸੀਗੀਆਂ ਕਿਵੇਂ ਤੁਸੀਂ ਦਰਬਾਰ ਸਾਹਿਬ ਤੋਂ ਗੁਰਬਾਣੀ ਦੇ ਜਿਹੜੇ ਸਾਰੇ ਰਾਈਟਸ ਆਪਣੇ ਨਾਂ ਤੇ ਕਰਾਏ ਹੋਏ ਨੇ ਗੁਰਬਾਣੀ ਉੱਪਰ ਚੱਲਦੀ ਸਰ ਇਹ ਸਾਰੀਆਂ ਗੱਲਾਂ ਕਰਨ ਵਾਲੀਆਂ ਨੇ ਜੀ ਹੋਣੀਆਂ ਚਾਹੀਦੀਆਂ ਜੀ ਬਿਲਕੁਲ ਪੰਜਾਬ ਨੂੰ ਪਤਾ ਹੋਣਾ ਚਾਹੀਦਾ ਵੀਰ ਬਾਦਲ ਸਾਹਿਬ ਜਿਹੜੇ ਨਾ ਜੀ ਹੁਣ ਉਹਨਾਂ ਕੋਲੇ ਉਹਨਾਂ ਦੀ ਆਪਣੀ ਕੁਰਸੀ ਖਤਰੇ 'ਚ ਸਾਰਾ ਅਕਾਲੀ ਦਲ ਦਾ ਜਿੰਨਾ ਪੁਰਾਣਾ ਕੈਡਰ ਆ ਸੁਖਬੀਰ ਬਾਦਲ ਦੇ ਖਿਲਾਫ ਆ ਔਰ ਉਹਨਾਂ ਦਾ ਆਪਣਾ ਸਾਲਾ ਵਿਕਰਮ ਸਿੰਘ ਮਜੀਠੀਆ ਉਹਨਾਂ ਦੀ ਆਪਣੀ ਘਰ ਵਾਲੀ ਹਰਸਿਮਰਤ ਕੌਰ ਉਹ ਦੋਨੇ ਭੈਣ ਭਰਾ ਇਕੱਠੇ ਹੋ ਕੇ ਅਕਾਲੀ ਦਲ ਨੂੰ ਹਥਿਆਉਣਾ ਚਾਹੁੰਦੇ ਆ ਬਾਦਲ ਸਾਹਿਬ ਇਹ ਜਿਹੜੇ ਬਾਜਵਾ ਸਾਹਿਬ ਨੇ ਇਹ ਜਦੋਂ ਪਹਿਲੀ ਵਾਰ ਇਲੈਕਸ਼ਨ ਲੜੇ ਸੀ ਔਰ ਅੱਜ ਦੀ ਇਲੈਕਸ਼ਨ ਦੇ ਵਿੱਚ ਇਹਨੇ ਤਨਖਾਹਾਂ ਕੱਢ ਲਓ ਇਹਨਾਂ ਦੇ ਖਰਚੇ ਕੱਢ ਲਓ ਪ੍ਰਾਪਰਟੀ ਦੀ ਵੈਲਿਊਏਸ਼ਨ ਕੱਢ ਲਓ ਤੇ ਪ੍ਰਾਪਰਟੀ ਮੇਰੇ ਖਿਆਲ ਲੱਖਾਂ ਗੁਣਾ ਵਧੀ ਇਹਨਾਂ ਦੀ ਕਿਵੇਂ ਵੱਧ ਗਈ ਕਿੱਥੋਂ ਪੈਸਾ ਆਇਆ ਉਹਦੀ ਵੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਕਵਾਂਗੇ ਕਿ ਇਸ ਤਰ੍ਹਾਂ ਦੇ ਲੋਕ ਜਿਹੜੇ ਮਿਸਗਾਈਡ ਕਰਦੇ ਨੇ ਲੋਕਾਂ ਨੂੰ ਪ੍ਰਤਾਪ ਸਿੰਘ ਬਾਜਵਾ ਵਰਗੇ ਰਾਜਾ ਵੜਿੰਗ ਵਰਗੇ ਜਿਹੜੇ ਇਸ ਕਿਸਮ ਦੇ ਲੋਕ ਜਿਹੜੇ ਆਪਣੇ ਆਪ ਨੂੰ ਵੱਡੇ ਸੀਨੀਅਰ ਲੀਡਰ ਸਮਝਦੇ ਆ ਇਹਨਾਂ ਦੀ ਵੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਦੇਖੋ ਇਹ ਤਾਂ ਟੈਕਨੀਕਲੀ ਗੱਲ ਹੈ ਜੀ ਇਹ ਸੀ ਵਿਜੀਲੈਂਸ ਦੇ ਦਾਇਰੇ ਦੇ ਵਿੱਚ ਗੱਲ ਹੈ ਔਰ ਮੁੱਖ ਮੰਤਰੀ ਸਾਹਿਬ ਦੀ ਖੁਦ ਮੋਨੀਟਰਿੰਗ ਕਰ ਰਹੇ ਆ ਇੱਕ ਗੱਲ ਕਲੀਅਰ ਹੈ ਕਿ ਆਮ ਆਦਮੀ ਪਾਰਟੀ ਭ੍ਰਿਸ਼ਟਾਚਾਰ ਦੇ ਬਹੁਤ ਖਿਲਾਫ ਹੈ ਜੀ ਸਖਤ ਖਿਲਾਫ ਹੈ ਚਾਹੇ ਕੋਈ ਆਪਣਾ ਚਾਹੇ ਕੋਈ ਬੇਗਾਨਾ ਕੋਈ ਵੀ ਬਖਸ਼ਿਆ ਨਹੀਂ ਜਾਣਾ ਜੀ ਔਰ ਜਿਹੜਾ ਵੀ ਕੋਈ ਇਸ ਤਰ੍ਹਾਂ ਦੇ ਕੰਮ ਦੇ ਵਿੱਚ ਇਨਵੋਲਵ ਹੈ ਤਾਂ ਉਹ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਧਰਮਸੋਤ ਦਾ ਜਿਹੜਾ ਹੈਗਾ ਉਹ ਤਾਂ ਜੇਲ੍ਹ ਵਿੱਚ ਨੇ ਵਿਜੀਲੈਂਸ ਨੇ ਉਹਨਾਂ ਨੂੰ ਪਹਿਲੀ ਫੜਿਆ ਹੋਇਆ ਜਿਹੜੇ 6 ਅਧਿਕਾਰੀ ਨੇ ਉਹਨਾਂ ਦਾ ਵੀ ਜੋ ਹੋਰ ਵੀ ਅੱਗੇ ਆ ਸਕਦੇ ਨੇ ਬਿਲਕੁਲ ਜੀ ਬਿਲਕੁਲ ਸਾਧੂ ਧਰਮਸੋਤ ਉਹਨਾਂ ਦਾ ਬਹੁਤ ਵੱਡਾ ਵਜ਼ੀਫਾ ਘੁਟਾਲਾ ਜਿਹਦੇ ਕਰਕੇ ਉਹਨਾਂ 'ਤੇ ਇਨਕੁਆਇਰੀ ਵੀ ਚੱਲ ਰਹੀ ਹੈ ਔਰ ਕੱਲ੍ਹ 6 ਅਧਿਕਾਰੀ ਉਹਦੇ ਨਾਲ ਸੰਬੰਧਿਤ ਜਿਹੜੇ ਆ ਸਸਪੈਂਡ ਕੀਤੇ ਗਏ ਆ ਉਹਨਾਂ 'ਤੇ ਕਾਰਵਾਈ ਹੋਈ ਆ ਅਤੇ ਅੱਗੇ ਵੀ ਪੜਤਾਲ ਚੱਲ ਰਹੀ ਹੈ ਜੀ ਔਰ ਮੈਂ ਵੀ ਵਿਧਾਨ ਸਭਾ ਦੇ ਵਿੱਚ ਮੁੱਦਾ ਚੱਕਿਆ ਸੀਗਾ ਕਿ ਗਰੀਬਾਂ ਦੇ ਬੱਚਿਆਂ ਦਾ ਵਜ਼ੀਫਾ ਖਾਣ ਵਾਲਾ ਜਿਹੜਾ ਇਨਸਾਨ ਆ ਉਹ ਬਖਸ਼ਿਆ ਨਹੀਂ ਜਾਣਾ ਚਾਹੀਦਾ ਉਹ ਆਲਰੇਡੀ ਜੇਲ੍ਹ ਦੇ ਵਿੱਚ ਨੇ ਪਰ ਇਹਦੀ ਹੋਰ ਬਰੀਕੀ ਨਾਲ ਤਹਿਕੀਕਾਤ ਕਰਕੇ ਅਸਲ ਦੇ ਵਿੱਚ ਸੱਚ ਦੱਸਿਆ ਜਾਵੇ ਪੂਰੇ ਪੰਜਾਬ ਨੂੰ ਕਿ ਸਾਧੂ ਧਰਮਸੋਤ ਨੇ ਕਿਵੇਂ ਵਜ਼ੀਫਾ ਘੁਟਾਲਾ ਕਰਕੇ ਗਰੀਬਾਂ ਦੇ ਬੱਚਿਆਂ ਦੀ ਜ਼ਿੰਦਗੀ ਦਾ ਖਿਲਵਾੜ ਕੀਤਾ ਜੀ ਕਿਸ ਤਰ੍ਹਾਂ ਦੇਖਦੇ ਹੋ ਉਸ ਵਕਤ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਕੀ ਪਤਾ ਕੀ ਲੱਗਦਾ ਵੀ ਉਹਨਾਂ ਨੂੰ ਨਹੀਂ ਪਤਾ ਹੋਊਗਾ ਵੀ ਇਸਦਾ ਦੇਖੋ ਦੇਖੋ ਜਿਹੜਾ ਹੈੱਡ ਆਫ ਦਾ ਸਟੇਟ ਚੀਫ ਮਿਨਿਸਟਰ ਨੂੰ ਹਰ ਗੱਲ ਦਾ ਪਤਾ ਹੁੰਦਾ ਜੀ ਔਰ ਇੰਨਾ ਤੰਤਰ ਹੈ ਐਡਾ ਬਿਊਰੋਕਰੇਟਸ ਨੇ ਸਾਰੀ ਰਿਪੋਰਟ ਆਉਂਦੀ ਹੈ ਜੀ ਕਿਹਦਾ ਬਿਹੇਵੀਅਰ ਕੀ ਹੈ ਕਿਹੜਾ ਮਿਨਿਸਟਰ ਕੀ ਕਰਦਾ ਅਤੇ ਉਹਨਾਂ ਨੂੰ ਸਾਰਾ ਕੁਛ ਪਤਾ ਸੀ ਪਰ ਉਹਨਾਂ ਨੇ ਅਣਗੌਲਿਆਂ ਕੀਤਾ ਅਣਗੌਲਿਆਂ ਕਰਕੇ ਉਹਨਾਂ ਨੇ ਇਸ ਗੱਲ ਨੂੰ ਠੰਡੇ ਬਸਤੇ 'ਚ ਪਾ ਤਾ ਜਿਹਦਾ ਉਹਨਾਂ ਨੂੰ ਖਮਿਆਜ਼ਾ ਚੀਫ ਮਿਨਿਸਟਰ ਦੀ ਕੁਰਸੀ ਤੋਂ ਰਿਜ਼ਾਈਨ ਕਰਨਾ ਪਿਆ ਔਰ ਪਾਰਟੀ ਛੱਡ ਕੇ ਆਪਣੀ ਪਾਰਟੀ ਬਣਾਉਣੀ ਪਈ ਔਰ ਉਹਦੇ ਵਿੱਚ ਫਿਰ ਉਹਨਾਂ ਨੂੰ ਮੂੰਹ ਦਿਖਾਉਣੀ ਪਈ ਲੋਕਾਂ ਨੇ ਮੂੰਹ ਨਹੀਂ ਲਾਇਆ ਇਹ ਬਹੁਤ ਵੱਡਾ ਖਮਿਆਜ਼ਾ ਕੈਪਟਨ ਅਮਰਿੰਦਰ ਸਿੰਘ ਨੂੰ ਭੁਗਤਣਾ ਪਿਆ ਅਤੇ ਸਾਧੂ ਧਰਮਸੋਤ ਦੀ ਜ਼ਮਾਨਤ ਜ਼ਬਤ ਹੋ ਗਈ ਨਾਭੇ ਤੋਂ ਜੀ ਉਹਦਾ ਖਮਿਆਜ਼ਾ ਭੁਗਤਣਾ ਪਿਆ ਇਹ ਸਿੰਟਮ ਨੇ ਸਬੂਤ ਨੇ ਜੀ ਇਸ ਤੋਂ ਵੱਡੇ ਸਬੂਤ ਹੋਰ ਕਿਸ ਤਰ੍ਹਾਂ ਦੇਖੋ ਜਿੰਨੇ ਵੀ ਭ੍ਰਿਸ਼ਟਾਚਾਰ ਕੀਤਾ ਹੁਣ ਇਨਕੁਆਇਰੀਆਂ ਲਗਾਤਾਰ ਚੱਲ ਰਹੀਆਂ ਨੇ ਜਿੰਨੇ ਵੀ ਭ੍ਰਿਸ਼ਟਾਚਾਰ ਕੀਤਾ ਉਹ ਚਾਹੇ ਕੋਈ ਅਕਾਲੀ ਦਲ ਦਾ ਚਾਹੇ ਕੋਈ ਕਾਂਗਰਸ ਦਾ ਚਾਹੇ ਕੋਈ ਸਰਪੰਚ ਆ ਚਾਹੇ ਕੋਈ ਅਫਸਰ ਹੈ ਜੀ ਜਿੰਨੇ ਵੀ ਪੰਜਾਬ ਦੀ ਡਿਵੈਲਪਮੈਂਟ ਦਾ ਪੈਸਾ ਖਾਧਾ ਜੀ ਉਹ ਕਿਸੇ ਵੀ ਕੀਮਤ 'ਤੇ ਬਖਸ਼ਿਆ ਨਹੀਂ ਜਾਣਾ ਇਸ ਤਰ੍ਹਾਂ ਮੰਗ ਕਰਦੇ ਮੁੱਖ ਮੰਤਰੀ ਸਾਹਿਬ ਕਿਸ ਤਰ੍ਹਾਂ ਦੇਖਦੇ ਹੋ ਰਿਸ਼ਵਤ ਮਾਮਲੇ ਦੇ ਵਿੱਚ ਸਾਰੀਆਂ ਵਿਰੋਧੀ ਪਾਰਟੀਆਂ ਸਰਕਾਰ ਨੂੰ ਘੇਰਦੀਆਂ ਪ੍ਰਤਾਪ ਸਿੰਘ ਬਾਜਵਾ ਕਹਿ ਰਹੇ ਕਿ MLA ਦੀ ਤਾਂ ਇਨਕੁਆਇਰੀ ਕਰਾ ਕੇ ਹਟਾਂਗੇ ਜੇਲ੍ਹ 'ਚ ਭਜਵਾ ਕੇ ਹਟਾਂਗੇ ਕਿਸ ਤਰ੍ਹਾਂ ਦੇਖਦੇ ਨੰਬਰ ਇਹਨਾਂ ਦੇ ਵੀ ਲੱਗਣ ਵਾਲੇ ਨੇ ਜੀ ਇਹ ਇਹਨਾਂ ਨੇ ਜੋ ਕੀਤਾ ਹੈ ਨਾ ਜੀ ਅਸੀਂ ਤਾਂ ਆਪ ਕਹਿੰਦੇ ਹਾਂ ਕਿ ਆਪਣਾ ਕੋਈ ਬੇਗਾਨਾ ਕੋਈ ਬਖਸ਼ਿਆ ਨਹੀਂ ਜਾਣਾ ਜੀ ਔਰ ਜਿਹੜਾ ਪ੍ਰਤਾਪ ਸਿੰਘ ਬਾਜਵਾ ਹੁਣ ਸਾਡੇ ਸਾਰੇ MLA ਸਾਹਿਬਾਨ ਤੋਂ ਸਾਡੇ ਮੁੱਖ ਮੰਤਰੀ ਸਾਹਿਬ ਹੋਰਾਂ ਨੇ ਪੂਰਾ ਚੱਲ ਪ੍ਰੋਪਰਟੀਆਂ ਦਾ ਬਿਊਰਾ ਮੰਗਿਆ ਸਾਰਾ ਜੀ ਔਰ ਅਸੀਂ ਭਰ ਕੇ ਭੇਜਿਆ ਸਾਰਾ ਕਿ ਕੌਣ ਕਿੰਨੀ ਪ੍ਰੋਪਰਟੀ ਦਾ ਮਾਲਕ ਆ ਇਲੈਕਸ਼ਨ ਕਮਿਸ਼ਨ 'ਚ ਕੀ ਸਬਮਿਟ ਕੀਤਾ ਸੀ ਅਗਰ ਦੇਵਮਾਨ 2022 ਦੀ ਇਲੈਕਸ਼ਨ ਦੇ ਵਿੱਚ 33 ਲੱਖ ਦੀ ਇੱਕ ਆਪਣੀ ਭਰਦਾ ਇਲੈਕਸ਼ਨ ਕਮਿਸ਼ਨ ਦੇ ਵਿੱਚ ਅਤੇ 5 ਸਾਲਾਂ ਬਾਅਦ ਦੇਵਮਾਨ 33 ਕਰੋੜ ਜਾਂ 100 ਕਰੋੜ ਜਾਂ 500 ਕਰੋੜ ਦਾ ਮਾਲਕ ਬਣ ਗਿਆ ਤਾਂ ਗੱਲ ਗਲਤ ਆ ਨਾ ਜੀ ਠੀਕ ਹੈ ਨਾ ਇਹ ਜਿਹੜੇ ਬਾਜਵਾ ਸਾਹਿਬ ਨੇ ਇਹ ਜਦੋਂ ਪਹਿਲੀ ਵਾਰ ਇਲੈਕਸ਼ਨ ਲੜੇ ਸੀ ਔਰ ਅੱਜ ਦੀ ਇਲੈਕਸ਼ਨ ਦੇ ਵਿੱਚ ਇਹਨਾਂ ਦੀਆਂ ਤਨਖਾਹਾਂ ਕੱਢ ਲਓ ਇਹਨਾਂ ਦੇ ਖਰਚੇ ਕੱਢ ਲਓ ਪ੍ਰੋਪਰਟੀ ਦੀ ਵੈਲਿਊਏਸ਼ਨ ਕੱਢ ਲਓ ਅਤੇ ਪ੍ਰੋਪਰਟੀ ਮੇਰੇ ਖਿਆਲ ਲੱਖਾਂ ਗੁਣਾ ਵਧੀ ਇਹਨਾਂ ਦੀ ਕਿਵੇਂ ਵੱਧ ਗਈ ਕਿੱਥੋਂ ਪੈਸਾ ਆਇਆ ਉਹਦੀ ਵੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਜੀ ਅਤੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਕਵਾਂਗੇ ਕਿ ਇਸ ਤਰ੍ਹਾਂ ਦੇ ਲੋਕ ਜਿਹੜੇ ਮਿਸਗਾਈਡ ਕਰਦੇ ਨੇ ਲੋਕਾਂ ਨੂੰ ਪ੍ਰਤਾਪ ਸਿੰਘ ਬਾਜਵਾ ਵਰਗੇ ਰਾਜਾ ਵੜਿੰਗ ਵਰਗੇ ਜਿਹੜੇ ਇਸ ਕਿਸਮ ਦੇ ਲੋਕ ਜਿਹੜੇ ਆਪਣੇ ਆਪ ਨੂੰ ਵੱਡੇ ਸੀਨੀਅਰ ਲੀਡਰ ਸਮਝਦੇ ਆ ਇਹਨਾਂ ਦੀ ਵੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਮੈਨੂੰ ਲੈ ਕੇ ਜਿਹੜਾ ਹੈਗਾ ਮਜੀਠੇ ਵੱਲੋਂ ਘੇਰੇ ਗਏ ਸੀ ਉਹ ਤਾਂ ਕਹਿੰਦੇ ਵੀ ਜਿਹੜਾ ਹੈਗਾ ਇਹ ਗਲਤ ਦਿੱਤਾ ਗਿਆ ਗਾ ਇਸ ਤਰ੍ਹਾਂ ਦੇਖਦੇ ਕਿਹਨੂੰ ਜੀ ਠੇਕਾ ਰਕੇਸ਼ ਜਿਹੜੇ ਹੈਗੇ ਦੇਖੋ ਮੇਰੀ ਗੱਲ ਸੁਣੋ ਜਿਹੜਾ ਠੇਕੇ ਦਾ ਮਿਸਟਰ ਚੌਧਰੀ ਨੇ ਜਿਹੜੇ ਪਹਿਲਾਂ ਅਰੈਸਟ ਹੋਏ ਨੇ ਹੁਣ ਜ਼ਮਾਨਤ ਹੋ ਗਈ ਉਹਨਾਂ ਦੀ
ਤੇ ਉਹ ਉਹਨਾਂ ਦਾ ਸਾਰਾ ਰੈਕਟ ਕੀ ਸੀਗਾ, ਕੌਣ ਉਹਨਾਂ ਨੂੰ ਚਲਾਉਂਦਾ ਸੀ ਸਾਰਾ, ਤੇ ਉਹਦੇ 'ਚ ਕਿਹਦੀ ਕਿਹਦੀ ਮਿਲੀ ਭੁਗਤ ਰਹੀ ਹੈ ਸਾਰੀ, ਠੀਕ ਹੈ ਨਾ ਜੀ। ਉਹ ਅਕਾਲੀ ਦਲ ਦੀ ਰਹੀ ਹੈ ਜਾਂ ਕਾਂਗਰਸ ਦੀ ਰਹੀ ਹੈ, ਤਾਂ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆ ਜਾਣੀ ਹੈ। ਪਰ ਇਹ ਗੱਲ ਕਨਫਰਮ ਹੈ ਕਿ ਰੇਤੇ ਦੇ ਵਿੱਚ ਬਹੁਤ ਵੱਡਾ ਮਾਫੀਆ ਕੰਮ ਕਰਦਾ ਸੀ ਪੰਜਾਬ ਦੇ ਵਿੱਚ, ਔਰ ਉਹਦੇ ਵਿੱਚ ਪੋਲੀਟੀਕਲ ਲੋਕ ਇਨਵੋਲਵ ਸੀ। ਉਹ ਜਿਵੇਂ ਜਿਵੇਂ ਉਹਦੀਆਂ ਪਰਤਾਂ ਖੁੱਲਣਗੀਆਂ ਆਪੇ ਪਤਾ ਲੱਗ ਜਾਣਗੀਆਂ। ਸੁਖਬੀਰ ਬਾਦਲ ਕਹਿ ਰਹੇ ਕਿ ਜਿਹੜਾ ਰਿਸ਼ਵਤ ਜਿਹੜਾ ਹੋਇਆ ਵਾ ਉਹਦੇ ਪੈਸੇ ਜਿਹੜੇ ਆ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੀ ਖਾਤੇ ਜਾਣੇ ਸੀ, ਕਿਵੇਂ ਦੇਖਦੇ? ਸਬੂਤ ਦਿਓ ਉਹਨਾਂ ਨੂੰ ਕੁਝ, ਗੱਲਾਂ ਨਾ ਥੋੜ੍ਹਾ ਹੁੰਦਾ ਜੀ। ਬਾਦਲ ਸਾਹਿਬ, ਸੁਖਬੀਰ ਬਾਦਲ ਸਾਹਿਬ ਜੀ, ਇਹ ਆਮ ਪਾਰਟੀ ਸਰਕਾਰ ਆ ਹੁਣ, ਇਹ ਤੁਹਾਡੀਆਂ ਨਾ ਜਿਹੜੀਆਂ ਪਹਿਲਾਂ ਘਰੇ ਬਹਿ ਕੇ ਸਟੇਟਮੈਂਟਾਂ ਤਾਂ ਹੁਣ ਨਹੀਂ ਚੱਲਣੀਆਂ, ਸਬੂਤ ਲਿਆਓ ਕੀ ਹੈ ਜੀ? ਤੁਹਾਡੇ ਕੋਲ ਔਥੈਂਟਿਕ ਕਿਹੜੀ ਜਾਣਕਾਰੀ ਹੈ ਜੀ? ਇਕੱਲਾ ਗੱਲਾਂ ਨਾਲ ਥੋੜ੍ਹਾ ਰਾਜਨੀਤੀ ਚੱਲਣੀ ਹੈ, ਤੁਸੀਂ ਡੰਗ ਟਪਾਓ ਰਾਜਨੀਤੀ ਨਾ ਕਰੋ, ਬੇਸਿਕ ਗੱਲਾਂ 'ਤੇ ਆਓ ਜੀ। ਔਰ ਤੁਹਾਡੀ ਵੀ ਤੁਸੀਂ ਦੱਸੋ ਵੀ ਤੁਸੀਂ ਜਿਹੜੇ ਸੁੱਖ ਵਿਲਾਸ ਬਣਾਏ ਹੋਏ ਆ, ਇੰਨੀਆਂ ਬੱਸਾਂ ਸਰੀਆਂ ਸੀਗੀਆਂ, ਕਿਵੇਂ ਤੁਸੀਂ ਦਰਬਾਰ ਸਾਹਿਬ ਤੋਂ ਗੁਰਬਾਣੀ ਦੇ ਜਿਹੜੇ ਸਾਰੇ ਰਾਈਟਸ ਆਪਣੇ ਨਾਂ 'ਤੇ ਕਰਾਏ ਹੋਏ ਨੇ, ਗੁਰਬਾਣੀ ਉੱਥੋਂ ਚੱਲਦੀ ਹੈ ਸਰ, ਇਹ ਸਾਰੀਆਂ ਗੱਲਾਂ ਕਰਨ ਵਾਲੀਆਂ ਨੇ ਜੀ, ਹੋਣੀਆਂ ਚਾਹੀਦੀਆਂ ਜੀ, ਬਿਲਕੁਲ ਪੰਜਾਬ ਨੂੰ ਪਤਾ ਹੋਣਾ ਚਾਹੀਦਾ, ਠੀਕ ਹੈ ਨਾ ਜੀ। ਇਹ ਗੱਲਾਂ ਦਾ ਇਹ ਸੁਖਬੀਰ ਬਾਦਲ ਸਾਹਿਬ ਜਿਹੜੇ ਨਾ ਜੀ, ਹੁਣ ਉਹਨਾਂ ਕੋਲ ਉਹਨਾਂ ਦੀ ਆਪਣੀ ਕੁਰਸੀ ਖਤਰੇ 'ਚ, ਸਾਰਾ ਅਕਾਲੀ ਦਲ ਦਾ ਜਿੰਨਾ ਪੁਰਾਣਾ ਕੈਡਰ ਆ ਸੁਖਬੀਰ ਬਾਦਲ ਦੇ ਖਿਲਾਫ਼ ਆ, ਔਰ ਉਹਨਾਂ ਦਾ ਆਪਣਾ ਸਾਲਾ ਬਿਕਰਮ ਸਿੰਘ ਮਜੀਠੀਆ, ਉਹਨਾਂ ਦੀ ਆਪਣੀ ਘਰ ਵਾਲੀ ਹਰਸਿਮਰਤ ਕੌਰ, ਉਹ ਦੋਨੇ ਭੈਣ ਭਰਾ ਇਕੱਠੇ ਹੋ ਕੇ ਅਕਾਲੀ ਦਲ ਨੂੰ ਹਥਿਆਉਣਾ ਚਾਹੁੰਦੇ ਆ। ਬਾਦਲ ਸਾਹਿਬ, ਇਹ ਤੁਸੀਂ ਆਪਦੀ ਨਾ ਆਹ ਜਿਹੜੀ ਤੁਹਾਡਾ ਸਿਸਟਮ ਜਿਹਾ ਚੱਲ ਰਿਹਾ, ਇਹਨੂੰ ਤੁਸੀਂ ਬਚਾ ਲਓ, ਜੇ ਬਚਾ ਸਕਦੇ ਹੋ ਤਾਂ ਅਕਾਲੀ ਦਲ ਗਿਆ ਜੀ।